ਸਤਿ ਸ਼੍ਰੀ ਅਕਾਲ, ਵੈਲਕਮ ਟੂ ਬਲਿਊਬਰਡ ਟ੍ਰੀਵੋ। ਮੈਂ ਹਾਂ ਜਤਿੰਦਰ ਸਿੰਘ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਆਸਟ੍ਰੇਲੀਆ ਟੂਰਿਸਟ ਵੀਜ਼ਾ ਦੇ ਟ੍ਰੈਂਡ ਬਾਰੇ। ਕਾਫੀ ਹੁਣ ਵੀਜ਼ਾ ਆਉਣੇ ਸ਼ੁਰੂ ਹੋ ਚੁੱਕੇ ਨੇ। ਅਸੀਂ ਲਾਸਟ ਵੀਕ ਵੀਡੀਓ 'ਚ ਵੀਜ਼ਾ ਸ਼ੋਅ ਕੀਤੇ ਸੀਗੇ। ਆ ਅੱਜ ਦੇ ਹੀ ਵੀਜ਼ਾ 18 ਮਈ ਦਾ, ਸੁਖਦੀਪ ਕੌਰ ਇਹਨਾਂ ਦਾ ਵੀਜ਼ਾ ਜੋ ਆਇਆ ਇਹ ਸਿੰਗਾਪੁਰ ਤੋਂ ਆਇਆ, ਯਾਨੀ ਇਹ ਸਿੰਗਾਪੁਰ ਦੇ ਵਿੱਚ ਸੀਗੇ, ਉੱਥੋਂ ਇਹਨਾਂ ਨੂੰ ਵੀਜ਼ਾ ਅਪਰੂਵਲ ਮਿਲੀ ਹੈ। ਉਸ ਤੋਂ ਬਾਅਦ ਨੇ ਸਾਡੇ ਨਾਲ ਪ੍ਰਦੀਪ ਕੁਮਾਰ, ਇਹਨਾਂ ਦਾ ਵੀਜ਼ਾ ਇੰਡੀਆ ਤੋਂ ਆਇਆ, ਇਹ ਵੀ ਟੂਰਿਸਟ ਵੀਜ਼ਾ ਹੈ। ਇਹ ਦੋਵੇਂ ਹੀ ਵੀਜ਼ਾ ਜਿਹੜੇ ਨੇ 3-3 ਸਾਲ ਲਈ ਆਏ ਨੇ, 2026 ਤੱਕ ਵੈਲਿਡ ਨੇ। ਇਹ ਵੀ 18 ਮਈ ਦਾ ਵੀਜ਼ਾ। ਉਸ ਤੋਂ ਬਾਅਦ ਸਾਡੇ ਨਾਲ ਹੋਰ ਹੈਗੇ ਨੇ ਹਰਪ੍ਰੀਤ ਸਿੰਘ, ਇਹਨਾਂ ਦਾ ਵੀ ਵੀਜ਼ਾ ਜਿਹੜਾ ਟੂਰਿਸਟ ਆਇਆ ਇਹ 15 ਮਈ ਦਾ ਵੀਜ਼ਾ ਹੈ। ਦੈਨ ਹੈਗੇ ਨੇ ਅਰਸ਼ਪ੍ਰੀਤ ਸਿੰਘ, ਇਹਨਾਂ ਦਾ ਵੀ ਜਿਹੜਾ ਟੂਰਿਸਟ ਵੀਜ਼ਾ ਇਹ ਵੀ ਆਇਆ। ਇਹ ਦੋਵੇਂ ਵੀਜ਼ਾ UK ਤੋਂ ਨੇ ਆਸਟ੍ਰੇਲੀਆ ਦੇ। ਅਤੇ ਜੇ ਤੁਸੀਂ ਵੀ ਆਪਣਾ ਆਸਟ੍ਰੇਲੀਆ ਦਾ ਟੂਰਿਸਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ ਭਾਵੇਂ ਇੰਡੀਆ 'ਚ ਹੋ, ਭਾਵੇਂ ਤੁਸੀਂ UK ਵਿੱਚ ਹੋ, ਭਾਵੇਂ ਤੁਸੀਂ ਅਰਬ ਕੰਟਰੀ ਵਿੱਚ ਹੈਗੇ, ਯੂਰਪ ਦੇ ਵਿੱਚ ਹੈਗੇ ਹੋ, ਦੈਨ ਤੁਸੀਂ ਆਪਣਾ ਵੀਜ਼ਾ ਜੋ ਹੈ ਅਪਲਾਈ ਕਰ ਸਕਦੇ ਹੋ। ਤੁਹਾਨੂੰ ਰਿਜ਼ਲਟ ਜੋ ਹੈ ਵਧੀਆ ਵੇਖਣ ਨੂੰ ਮਿਲੇਗਾ, ਕਾਫੀ ਚੰਗਾ ਰਿਜ਼ਲਟ ਚੱਲ ਰਿਹਾ। ਬਸ ਸ਼ਰਤ ਇਹੀ ਹੈ ਕਿ ਡਾਕੂਮੈਂਟ ਤੁਹਾਡੇ ਕੰਪਲੀਟ ਹੋਣੇ ਚਾਹੀਦੇ, ਤੁਸੀਂ ਐਲੀਜੀਬਲ ਹੋਣੇ ਚਾਹੀਦੇ ਆ। ਜੇ ਤੁਸੀਂ ਐਲੀਜੀਬਲ ਹੁੰਦੇ ਹੋ, ਤੁਹਾਡੇ ਕੋਲ ਕੰਪਲੀਟ ਡਾਕੂਮੈਂਟ ਹੁੰਦੇ ਨੇ, ਦੈਨ ਤੁਸੀਂ ਆਪਣਾ ਟੂਰਿਸਟ ਵੀਜ਼ਾ ਅਪਲਾਈ ਕਰ ਸਕਦੇ ਹੋ। ਇਹ ਜਿਹੜੇ 4 ਵੀਜ਼ਾ ਨੇ, ਇਹ ਸਾਰੇ ਦੇ ਸਾਰੇ ਵੀਜ਼ਾ ਜੋ ਨੇ ਇਹ ਟੂਰਿਸਟ ਕੈਟਾਗਰੀ 'ਚ ਨੇ, ਹੋਟਲ ਬੁਕਿੰਗ 'ਤੇ ਆਏ ਹੋਏ ਨੇ, ਵਿਜ਼ਟਰ ਕੇਸ ਨਹੀਂ ਹੈਗੇ, ਅਤੇ ਬੜੇ ਈਜ਼ਲੀ ਜੋ ਇਹ ਵੀਜ਼ਾ ਆ ਰਿਹਾ। ਜੇ ਤੁਸੀਂ ਵੀ ਆਪਣਾ ਵੀਜ਼ਾ ਅਪਲਾਈ ਕਰਨਾ ਚਾਹੋ, ਸਾਡੀ ਟੀਮ ਨਾਲ ਕੰਟੈਕਟ ਕਰਕੇ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ। ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ 'ਚ ਨਵੀਂ ਇਨਫੋਰਮੇਸ਼ਨ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।